आखर सिंह नंबरदार कोल जमीन जायदाद बहुत सी पर उसकी घरवाली कोल मुंडा नहीं हुंदा सी। तीजे साल भी कुड़ी जम पैंदी। इस तरह उपरों थला थली पंजाब पंज कुड़ियां जम पईआं। उन्हें परगदास की शरण लै लईती। एक तवीत दिते परगदास ने मस्सिआं की रात एक कपड़े विच चुराहे उत्ते जाके वह नाती भी चौलां दे कड़ाहे कढ़े ते सुखी सुखी जी के उहदे घर अगली बार मुंडा हो गया तो बाबा परागरास नूं पूरा मनेगा। करनी रब दी मुंडा ही जम्मिया। पर तुम्मा पै गईआं सारे पिंड च परागरास दे तबीत दीआं। सवा महीने का मुंडा होया तो सारा टब्बर मुंडे नूं लैके आवे उत्ते आया ते मुंडे ने परागरास दे चरणां विच रख दित्ता। परागरास ने अपने बख्शनहार हत्थां नाल मुंडे नूं चुक्किआ ते नंबरदारनी दी गोदी विच रखदिआं आशीर्वाद दित्ती। लै भाई काके दा मत्था दसदा बाप दादे दे नां उच्चा करू। 100 वर्षा हो नंबरदार पाखर सिंह ने उत्थे ही एक लत उत्ते खड़के ऐलान किया कि सोए नाल लगती जमीन विचों उन्हें 7 बीघे पुन की है, उत्थे डेरा बनू संतां दा। संत परागरास ने अखां मीचियां ते मूंह विच कोई मंत्र पढ़िया, फिर अखां खोलिया धूने की सुआह लैके नंबरदार दे सारे पिंड नूं तिल टब्बर नूं तिलकला दिता। आवे उत्ते बैठे सारी संगत नूं लंडू वंडे गए। पाखर सिंह लड्डुआं का टोकरा भर के लियाया सी। दूजे दिन ही परागदास ने पाखर की जमीन विच जाके डेरे लाए। पिंड विचों माया आउण लगी। नेड़े तेड़े दे पिंडां विचों होका फिर के संत परागदास नवां डेरा उसार रहा है। सियाल दी रुत्त विच जलधारे का वड्डा प्रोग्राम बन गया। आखिरी दिन दूरों दूरों साध मंगाए गए, वड्डे वड्डे ढिड्डां वाले अते सिर उत्ते टोकरा टोकरा जटां दा निरसंग वज रहे सन। हाथियां नाल साधां दा टोला भी आया। कोठे खड़क सिंह दे घर घर विच एक एक तिप दुध परागदास दा डेरे पहुंचा गया। लाभ दे पिंड तों वी दुध दीआं टोकणियां आईआं। खीर कड़ा ते माल पूड़ियां दे खुले कफ्फे वरताए गए। मूंह सलूणा करन लई साबत मूंगी दी दाल तवी उत्ते पक्के मंडे सारा दिन मेला लग्गिआ रिहा। इह जलधारा असल विच परागदास ने डेरा बनाउण लई हीर कीता सी। कोठे खड़क सिंह दे जट जिमीदारां ने बाणियां ते होर सभां जातां ने अपनी अपनी पहुंच अनुसार मत्था टेकिया। पटड़ी फेरद्यां पिंड दी वी चढ़ावा चढ़ा के गए। रुपये कणक दीआं बोरियां गुड़ दीआं भेलियां कपड़े भांडे ते घिओ दे पीपे ते फिर 10-12 दिनां बाद ही मिस्त्री लग पे। दिहाड़ियां दा काम अज भी सिख राम दा सी करन आउंदे सन। कोठियां दा घर घर एक बंदा दिहाड़ी लवा के गिआ। रामपुरा मंडी दे ठाकर मल सेठ ने 51 बोरियां सीमेंट दा भेज दित्ता। फूल दे नाल नाल लाला गुजर मल का पट्ठा चलता सी। 11,000 इट उन्हें भेज दिती। इस तरह ही भाई रूपे का राम रखा मल की 17,000 इट गई। भदौड़िया सरदार एक दिन मत्था टेकना उन्हें बरनाले जाके 10 स्तरिया ते 100 बाला भेज दिता। सवा मन पक्की छोलियां की दाल भी 2-3 महीनों के सेल बरा दे पासे 7 कमरे बन गए। बुरज गिल्लां वाले पासे एक लम्मी उच्ची कंध भी खिंच दिती गई, जिदा एक सिरे उत्तों 2 कमरे के विचकार बरांडा छत्या गया। इस बरांडे के थले संतां का धूना रख्या। बरांडे के सामने वड्डा वेड़ा संगतां का बैठण लई। कोठियां वाली बखी विच लंगर एक कमरा चुल्हे चौंके वाला ते नाल लगदा कमरा राशन पानी रखण लई। डेरे तो ऐन विचकार खोही ला के हल्टे ला दित्ती। एक वड्डे खेल गऊआं दे पानी पीण लई एक लम्मा सतवा दबच्चा जिस विच 4 टुटियां लाईआं गईआं सन। डेरे विच रहिंदी सारी संगत बिना इन्हां टूटियां थले नहाउंदी। डेरे विच थां थां उत्ते निम टाली बोर पिपल दरख्त दे लाए गए सन। हल्टे दे आले दुआले किलियां दे बूटे ला दिते गए सन। परागदास दा डेरा एक नवां संसार सी जिस विच ओह आ के बंदे नूं सुख दा साह मिलदा। पिंड विच लुकमियां गल्लां इह वी हुंदियां कि सी संत परागदास दूर अपने पिंड कानगढ़ विच अपने भतीजे नूं पाल रिहा है। कानगढ़ ब्रेटा मंडी कोल एक छोटा जिहा पिंड सी। परागदास उत्थों दा सी, जट्टां दे घर दा जन्म सी। 2 भरा सन। परागदास दा बचपन दा नां चंदा सिंह सी। जमीन थोड़ी सी, गुजारा मसा हुंदा सी। चंदा सिंह भी 20-22 साल दा हो गया सी पर उहनूं कोई साख नहीं हो रिहा सी। प्यो अमल सी। एक दिन ही उह घरों भज्जा ते बाल जाके फौज विच भर्ती हो गया। उत्थे परेडा करदा औखा हाथा भगौड़ा हो गया। पुलिस कानगढ़ उहनूं लभण आई ते कुझ महीने साख सकेरियां विच लुक छिप के लंघ गए। ਇਹ ਫਰਦ ਹਰਦੁਆਰ ਜੋ ਆ ਕੇ ਸਾਧ ਬਣ ਗਿਆ। ਸਿਰ ਦੀਆਂ ਜਟਾ ਵਦਾਲੀਆਂ ਤੇੜ ਲੰਗੋਟੀ ਤੇ ਪੈਰਾਂ ਵਿੱਚ ਖੜਾਵਾਂ ਗੱਲ ਭਗਵਾਂ ਚੋਲਾ ਵਿਗੜਿਆ ਜੱਟ ਨਿਰਸੰਘਾ ਵਜਾਉਣ ਵਿੱਚ ਪੂਰਾ ਮਾਹਿਰ ਹੋ ਗਿਆ। ਬਹੁਤ ਸਾਲ ਬਾਅਦ ਕਾਨਗੜ ਆਇਆ ਤਾਂ ਮਾਂ ਪਿਓ ਮਰ ਚੁੱਕੇ ਸਨ। ਛੋਟੇ ਭਰਾ ਨੇ ਵਿਆਹ ਤਾਂ ਕਰਵਾ ਲਿਆ ਸੀ ਪਰ 2 ਮੁੰਡੇ ਤੇ 1 ਕੁੜੀ ਜੰਮ ਕੇ ਵੀ ਉਹ ਤੁਰਦਾ ਹੋਇਆ। ਭਰਜਾਈ ਜਵਾਨ ਜਹਾਨ ਸੀ, ਮਸਾਂ ਘਰ ਤੋੜਦੀ ਸੀ। ਚੰਦਾ ਸਿੰਘ ਉਹਨੂੰ ਰੱਬ ਬਣ ਕੇ ਬੌੜਿਆ। ਉਹਨੇ ਭਰਜਾਈ ਨੂੰ ਬਚ ਦਿੱਤਾ ਕਿ ਉਹ ਭਤੀਜਿਆਂ ਦੀ ਪਰਵਰਿਸ਼ ਕਰੇਗਾ। ਉਹ
ਹਫ਼ਤਾ ਭਰ ਉੱਥੇ ਠਹਿਰਿਆ ਤੇ ਫਿਰ ਰਮਤਾ ਹੋ ਗਿਆ। ਪ੍ਰਾਗਦਾਸ ਉਰਫ ਚੰਦਾ ਸਿੰਘ ਕੋਠੇਕੜ ਸਿੰਘ ਤੋਂ ਹੁਣ ਵਰੇ ਛਮਾਹੀ ਕਾਨਗੜ ਜਾਂਦਾ ਤੇ ਭਰਜਾਈ ਨੂੰ ਮਿਲ ਆਉਂਦਾ। ਕੁੜੀ ਵਿਆਹ ਦਿੱਤੀ, ਭਤੀਜੇ ਉਡਾਰ ਉਡਾਰ ਸਨ। ਕੋਠੀ ਤਾਂ ਇਹ ਗੱਲ ਵੀ ਮੂੰਹ ਸੁਣੀ ਜਾ ਰਹੀ ਸੀ ਕਿ ਪ੍ਰਾਗਦਾਸ ਦੇ ਕਾਨਗੜ ਭਤੀਜਿਆਂ ਨੂੰ 8-10 ਘੁਮਾ ਜ਼ਮੀਨ ਵੀ ਲੈ ਦਿੱਤੀ ਆ। ਹਰਾਮੀ ਡੇਰੇ ਗਈ ਤਾਂ ਸੱਤਾ ਤੇ ਧੂਣੇ ਅੱਗੇ 8-9 ਬੰਦੇ ਤੇ 2-3 ਬੁੜੀਆਂ ਬੈਠੀਆਂ ਸਨ। ਧੂਣੇ ਵਿੱਚ ਇੱਕ ਨਿੱਕਾ ਨਿੱਕਾ ਧੂੰਆਂ ਉੱਠ ਰਿਹਾ ਸੀ। ਬੈਠੇ ਬੰਦਿਆਂ ਨਾਲ ਪ੍ਰਾਗਦਾਸ ਨਾਲ ਕੋਈ ਗੰਭੀਰ ਰਾਏ ਮਸ਼ਵਰਾ ਕਰ ਰਹੇ ਸਨ। ਤੇਵੀਆਂ ਹੱਥ ਜੋੜੀ ਬੈਠੀਆਂ ਸਨ, ਮੂੰਹ ਦੇ ਇੱਕ ਪਾਸੇ ਚੁੰਨੀਆਂ ਦੇ ਪੱਲੇ ਕੀਤੇ ਹੋਏ ਸਨ। ਹਰਨਾਮੀ ਵੇਸਰ ਦਾ ਪੱਲਾ ਮੱਥੇ ਉੱਤੇ ਕਰ ਲਿਆ, ਸੰਤਾਂ ਦੇ ਚਰਨਾਂ ਵਿੱਚ ਜਾ ਕੇ 1 ਰੁਪਇਆ ਮੱਥਾ ਟੇਕਦਾ ਤੇ ਉਹ ਵੀ ਬੁੜੀਆਂ ਕੋਲ ਜਾ ਬੈਠੀ। ਪ੍ਰਾਗਦਾਸ ਦੇ ਧੂਣੇ ਵਿੱਚੋਂ ਇੱਕ ਇੱਕ ਕਰਕੇ ਬੰਦੇ ਜਦੋਂ ਚਲੇ ਗਏ, ਇਕੱਲੀ ਬੁੜੀ ਤੇ ਆਪਣਾ ਦੁੱਖ ਦੱਸਿਆ। ਆਪਣੇ ਕੋਲ ਇੱਕ ਡੱਬਾ ਸੀ ਜਿਸ ਵਿੱਚ ਕਈ ਪ੍ਰਕਾਰ ਦੇ ਤਵੀਤ ਬਣਾ ਬਣਾ ਕੇ ਰੱਖੇ ਹੋਏ ਸਨ। ਅਲੱਗ ਅਲੱਗ ਤਵੀਤਾਂ ਦੀਆਂ ਅਲੱਗ ਅਲੱਗ ਥਈਆਂ ਜੀਆਂ, ਜਿਵੇਂ ਬੈਂਕਾਂ ਵਾਲੇ ਨੋਟਾਂ ਦੀਆਂ ਥਈਆਂ ਜੀ ਬਣਾ ਕੇ ਰੱਖਦੇ ਸਨ। ਕਿਸੇ ਦਾ ਦੁੱਖ ਸੁਣ ਕੇ ਉਹ ਡੱਬਾ ਚੁੱਕਣ ਦਾ ਤੇ ਮਤਲਬ ਹੀ ਥਾਈ ਕੱਢਦਾ ਕਿ ਉਸ ਦੇ ਵਿੱਚ 1 ਜਾਂ 3 ਜਾਂ 7 ਤਵੀਤ ਗਿਣ ਕੇ ਦੇ ਦਿੰਦਾ। ਕਿਸੇ ਨੂੰ ਤਵੀਤ ਨਾ ਦਿੰਦਾ, ਧੋਣੇ ਦੀ ਸਵਾਹ ਪੌੜੀ ਬਣਾ ਕੇ ਦੇ ਦਿੰਦਾ। ਕਿਉਂਕਿ ਬੰਦਾ ਪਹਿਲਾਂ ਮੱਥਾ ਟੇਕਦਾ, 1 ਰੁਪਇਆ, 5 ਰੁਪਇਆ, 10 ਰੁਪਏ ਦਾ ਨੋਟ ਸੰਤਾਂ ਦੇ ਚਰਨਾਂ ਵਿੱਚ ਰੱਖਦਾ, ਮੱਥੇ ਦਾ ਮੁੱਲ ਸਾਹਮਣੇ ਰੱਖ ਕੇ ਪ੍ਰਾਗਦਾਸ ਤਵੀਤ ਦਿੰਦਾ। 2 ਰੁਪਈਆਂ ਦਾ ਵਧੀਆ ਤਵੀਤ ਜਾਂ 2 ਰੁਪਈਆਂ ਦੇ ਬਹੁਤੇ ਤਵੀਤ। ਪ੍ਰਾਗਦਾਸ ਦੀਆਂ ਲੰਮੀਆਂ ਭਰੀਆਂ ਸਿਰ ਦੀਆਂ ਜਟਾਂ, ਕੰਨਾਂ ਵਿੱਚ ਸੋਨੇ ਦੀਆਂ ਮੁੰਦਰਾਂ, ਗਲ ਭਗਵੇਂ ਰੰਗ ਦਾ ਲੰਮਾ ਚੌੜਾ ਚੌੜਾ ਤੇ ਪੈਰਾਂ ਵਿੱਚ ਲੱਕੜ ਦੀਆਂ ਖੜਾਵਾਂ। ਧੂਣੇ ਉੱਤੇ ਬੈਠੇ ਆਪਣੇ ਆਪਣੀਆਂ ਖੜਾਵਾਂ ਨੂੰ ਇੱਕ ਪਾਸੇ ਲਾ ਕੇ ਰੱਖ ਦਿੱਤਾ। ਚੌਲੇ ਨੂੰ 2 ਕਿੱਸੇ ਲਵਾ ਕੇ ਰੱਖਦਾ, ਮੱਥਾ ਟੇਕ ਕੇ ਅਗਲਾ ਰੁਪਇਆ ਧਰਦਾ ਤਾਂ ਉਹ ਝੱਟ ਚੁੱਕ ਕੇ ਖਿੱਸੇ ਵਿੱਚ ਪਾ ਲੈਂਦਾ ਤੇ ਖੱਬੇ ਹੱਥ ਨਾਲ ਰੁਪਇਆ ਚੁੱਕ ਹੁੰਦੇ ਤਾਂ ਖਾਸ ਹਿੱਸੇ ਵਿੱਚ ਸੱਜੇ ਹੱਥ ਨਾਲ ਰੁਪਇਆ ਦੇ ਦਿੰਦੇ ਤੇ ਉਸਨੂੰ ਉਹ ਆਪਣੇ ਤਵੀਤ ਦੇ ਦਿੰਦਾ। 12 ਵਜੇ ਉੱਠਦਾ, ਦੁਪਹਿਰ ਦੀ ਰੋਟੀ ਖਾ ਕੇ ਆਪਣੇ ਸੰਤਾਂ ਦੀ ਕੁਟੀਆ ਕਹਿਦੀ, ਕਹਿੰਦੇ 3 ਵਜੇ ਸੰਤ ਜਾਗਦੇ, ਬਦਾਮਾਂ ਦੀਆਂ ਗਿਰੀਆਂ ਪਾ ਕੇ ਉਬਲਿਆ ਦੁੱਧ ਪੀਂਦੇ, ਆਏ ਗਏ ਬੰਦਿਆਂ ਦਾ ਗਿਆਨ ਗੋਸ਼ਟ ਕਰਦੇ, 5 ਵਜੇ ਧੂਣੇ ਉੱਤੇ ਫਿਰ ਜਾ ਬੈਠਦੇ, ਲੋਕਾਂ ਦਾ ਕਸ਼ਟ ਨਿਵਾਰਨ ਕਰਦੇ, ਉੱਥੋਂ ਦਿਨ ਛਿਪ ਉੱਠਦੇ। ਉਹਨਾਂ ਦਾ ਖਾਸ ਚੇਲਾ ਰਾਤ ਨੂੰ ਜਦੋਂ ਉਹਨਾਂ ਕੋਲ ਇਕੱਲਾ ਬੈਠਦਾ ਤਾਂ ਬੱਕਰੀ ਦੇ ਥਣਾਂ ਵਾਂਗ ਭਰੇ ਦੋਵੇਂ ਖੀਸਿਆਂ ਨੂੰ ਪ੍ਰਾਗਦਾਸ ਹੱਥ ਪਾਉਂਦਾ। ਗੁਰੂ ਚੇਲਾ ਕਾਫ਼ੀ ਦੇਰ ਤੱਕ ਨੋਟ ਗਿਣਦੇ ਰਹਿੰਦੇ। ਸੰਤਾਂ ਦਾ ਇਹ ਖਾਸ ਚੇਲਾ ਕੋਠਿਆਂ ਦਾ ਹੀ ਇੱਕ ਜੱਟ ਸੀ, ਬਾਲ ਬੱਚੇਦਾਰ, ਘਰ ਵਿੱਚ ਸਭ ਕੁਝ ਸੀ, ਮੁੰਡੇ ਖੇਤੀ ਦਾ ਕੰਮ ਕਰਦੇ ਸਨ ਪਰ ਆਪ ਉਹ ਹਮੇਸ਼ਾ ਸਾਧ ਦੇ ਡੇਰੇ ਹੀ ਰਹਿੰਦਾ। ਮੁੰਡਾ ਖੇਤੀ ਦਾ ਕੰਮ ਕਰਦਾ ਪਰ ਮਹੰਤ ਚਰਨਦਾਸ ਪ੍ਰਾਗਦਾਸ ਨੂੰ ਸੰਤ ਆਖਦੇ। ਸੰਤ ਪ੍ਰਾਗਦਾਸ ਨੂੰ ਮਹੰਤ ਚਰਨਦਾਸ ਉੱਤੇ ਪੂਰਾ ਵਿਸ਼ਵਾਸ ਸੀ, ਹਰ ਕੰਮ ਚਰਨਦਾਸ ਦੇ ਸਲਾਹ ਨਾਲ ਹੀ ਹੁੰਦਾ ਤੇ ਪੈਸੇ ਟਕੇ ਦਾ ਸਾਰਾ ਹਿਸਾਬ ਕਿਤਾਬ ਵੀ ਚਰਨਦਾਸ ਕੋਲ ਹੀ ਰਹਿੰਦਾ। 2-3 ਬੁੜੀਆਂ ਜਦੋਂ ਤਵੀਤ ਲੈ ਕੇ ਉੱਠ ਖੜੀਆਂ ਤਾਂ ਹਰਨਾਮੀ ਉਵੇਂ ਦੀ ਉਵੇਂ ਬੈਠੀ ਹੋਈ, ਪੱਲਾ ਕੀਤੀ ਹੋਈ, ਕੁਝ ਬੋਲਦੀ ਨਹੀਂ ਸੀ। ਅਖੀਰ ਸੰਤਾਂ ਨੇ ਪੁੱਛਿਆ, ਤੂੰ ਭਾਈ ਤੂੰ ਬੇਟਾ? ਮੈਂ ਤਾਂ ਬਾਬਾ ਜੀ, ਮੈਂ ਤਾਂ ਬੋਲਦੀ ਬੋਲਦੀ ਰੁਕ ਗਈ। ਤੂੰ ਕੌਣ ਹੈ ਭਾਈ, ਕਿਹਦੇ ਘਰੋਂ? ਪ੍ਰਾਗਦਾਸ ਨੇ ਪੁੱਛਿਆ। ਮੈਂ ਦੇਖੀ ਨਾ, ਜੋਗਿੰਦਰ ਸੋ ਦੇ ਘਰੋਂ ਆ, ਕਹਿਰ ਸਿੰਘ ਦੀ ਨਿਉ। ਕਹਿਰ ਸਿੰਘ ਸਹੁਰਾ ਹੈ ਮੇਰਾ, ਉਹ ਤਾਂ ਗੁਜਰ ਗਿਆ ਬਾਬਾ ਜੀ। ਪਹਿਲਾਂ ਤਾਂ ਭਾਈ ਤੈਨੂੰ ਕਦੇ ਦੇਖਿਆ ਨਹੀਂ, ਮੇਰੀ ਜਾਨ ਚ ਤੂੰ ਡੇਰੇ ਤਾਂ ਆਈ ਨਹੀਂ ਕਦੇ। ਹੂੰ, 1 ਵਾਰੀ ਆਈ ਸੀ ਬਾਬਾ ਜੀ, ਪ੍ਰਤਾਪ ਸਿਉਂ ਦੀ ਨੂੰ ਸ਼ਿਆਮ ਕੌਰ ਲੈ ਕੇ ਆਈ ਸੀ ਮੈਨੂੰ। ਉਦੋਂ ਕੀ ਔਰ ਸੀ ਭਾਈ ਤੈਨੂੰ? ਉਦੋਂ ਬਾਬਾ ਜੀ ਸਹੁਰਾ ਮੇਰਾ ਐਵੇਂ ਅਵਾ ਤਵਾ ਬੋਲਦਾ ਰਹਿੰਦਾ ਸੀ, ਉਹਨੂੰ ਕਸਰ ਸੀ। ਉਦੋਂ ਗੁਰਚਰਨ ਸੂ ਨੂੰ ਕਹਿ ਕੇ ਤਬੀਤ ਲਿਆ ਸੀ। ਗੁਰਚਰਨ ਸੂ ਨੂੰ ਬੇਟਾ ਚਰਨਦਾਸ ਕਹੋ, ਮਹੰਤ ਚਰਨਦਾਸ। ਹਾਂ ਬਾਬਾ ਜੀ, ਚਰਨਦਾਸ ਨੇ ਦਵਾਇਆ ਸੀ ਤਵੀਤ ਤੁਹਾਡੇ ਕੋਲੋਂ, ਦਵਾਈ ਵੀ ਦਿੱਤੀ ਸੀ ਪੀਣ ਨੂੰ। ਸੰਤ ਪ੍ਰਾਗਦਾਸ ਨੇ ਸਾਰੀ ਗੱਲ ਸਮਝ ਗਿਆ। ਉਹਨੇ ਪੁੱਛਿਆ, ਅੱਛਾ ਭਾਈ ਹੁਣ ਕੀ ਤਕਲੀਫ਼ ਹੈ ਤੈਨੂੰ? ਹੁਣ ਵੀ ਉਹੀ ਕਸਰ ਹੈ ਉਹਦੇ ਪੁੱਤ ਨੂੰ ਬਾਬਾ ਜੀ ਕਿਵੇਂ ਬੋਲਦੇ, ਕੀ ਤਕਲੀਫ਼ ਨੂੰ? ਬਸ ਬਾਬਾ ਜੀ, ਗੱਲ ਕੋਈ ਵੀ ਨਹੀਂ ਹੁੰਦੀ, ਬਸ ਮੈਸ ਨੂੰ ਸੋਟਿਆਂ ਨਾਲ ਕੁੱਟਣ ਲੱਗ ਪੈਂਦਾ, ਕਦੇ ਬੈਠਾ ਬੈਠਾ ਆਪਦਾ ਮੂੰਹ ਤੇ ਲਫੇੜਿਆਂ ਨਾਲ ਭੰਨ ਸਿੱਟਦਾ, ਸਿਰ ਦੇ ਵਾਲ ਪੱਟ ਲੈਂਦਾ, ਭਾਂਡੇ ਚਲਾ ਕੇ ਮਾਰਦਾ ਕੰਧਾਂ ਨਾਲ, ਹੱਥ 'ਚ ਡੰਡਾ, ਮੈਨੂੰ ਤੇ ਦੇਖੀ ਨਾ, ਮੈਨੂੰ ਤਾਂ ਲੱਗਦਾ ਕਿਸੇ ਨੇ ਕਰਵਾ ਤਾ ਉਹਨੂੰ ਕੁਛ। ਤੂੰ ਕੀ ਚਾਹੁੰਦੀ ਆ ਫਿਰ ਬੇਟਾ? ਉਸਦਾ ਕੋਈ ਪੱਕਾ ਇਲਾਜ ਕਰ ਦਿਓ ਬਾਬਾ ਜੀ, ਬਸ ਬੋਲੇ ਨਾ, ਸਿੱਧਾ ਕੇ ਖੇਤ ਕੰਮ ਕਰੇ, ਰਾਤ ਨੂੰ ਸੌ ਲੈਂਦਾ, ਨਾ ਦੇਖੀ ਨਾ ਅੱਧੀ ਰਾਤ ਉੱਠ ਕੇ ਵਿਹੜੇ 'ਚ ਫਿਰਨ ਲੱਗ ਪਊ, ਮੂੰਹ ਵਿੱਚ ਪਤਾ ਨਹੀਂ ਕੀ ਬੋਲਦਾ ਰਹਿੰਦਾ, ਮੈਨੂੰ ਵੀ ਜਾਗ ਆ ਜਾਂਦੀ ਹੈ, ਡਰਦੀ ਰਹਿੰਦੀ ਆ ਕਿਤੇ ਕੋਈ ਮੈਨੂੰ 60 ਫੇਟੀ ਹੀ ਨਾ ਮਾਰ ਦੇਵੇ। ਠੀਕ ਹੈ ਭਾਈ, ਪ੍ਰਾਗਦਾਸ ਨੇ ਘੰਘੂਰ ਜੀ ਮਾਰੀ। 2 ਬੰਦੇ ਇੱਕ ਨੌਜਵਾਨ ਤੀਵੀਂ ਨੂੰ ਲੈ ਕੇ ਧੋਣੇ ਵੱਲ ਆ ਰਹੇ ਸਨ। ਪ੍ਰਾਗਦਾਸ ਕਹਿੰਦਾ, ਜਾ ਬੇਟਾ ਤੂੰ ਉੱਠ, ਚਰਨਦਾਸ ਨੂੰ ਮਿਲ ਲੈ, ਤੇਰੇ ਘਰ ਵਾਲੇ ਦਾ ਪੱਕਾ ਇਲਾਜ ਕਰ ਦਿਆਂਗੇ, ਬੋਲੋ ਵੀ ਉਹਨੂੰ ਰਾਤ ਦੀ ਨੀਂਦ ਨਹੀਂ ਜੀ ਆ ਜਾ ਕਰੂ। ਹਰਨਾਮੀ ਨੇ ਮੱਥਾ ਟੇਕਿਆ ਤੇ ਉੱਥੋਂ ਖੜੀ ਚਰਨਦਾਸ ਨੂੰ ਮਿਲੀ, ਉਹਨੇ ਇੱਕ ਪਾਸੇ ਲੈ ਗਿਆ ਤੇ ਸਾਰੀ ਗੱਲ ਸੁਣੀ। ਕਹਿਣ ਲੱਗਿਆ, ਭਾਈ ਹਰਨਾਮ ਕਰੇ ਤੂੰ ਕੱਲ ਆਥਣੇ ਗੇੜਾ ਮਾਰੀ, ਮੈਂ ਅੱਜ ਰਾਤ ਨੂੰ ਸੰਤਾਂ ਨਾਲ ਇਹ ਗੱਲ ਕਰੂੰਗਾ, ਤੂੰ ਫਿਕਰ ਨਾ ਕਰੀ, ਰੱਬ ਭਲੀ ਕਰੂਗਾ।
ਉਹ ਡੇਰੇ ਉਮੜੀ ਜਾ ਰਹੀ ਸੀ ਤਾਂ ਅਰਜਨ ਮਿਲ ਗਿਆ। ਉਹ ਪਏ ਦੇ ਇੱਕ ਪਾਸੇ ਖੜੇ ਹੋ ਕੇ ਛੇਤੀ ਛੇਤੀ ਗੱਲਾਂ ਕਰਨ ਲੱਗ ਪਏ। ਹਨਾ ਮੈਨੇ ਸਾਰੀ ਗੱਲ ਤੁਸੀਂ ਆਖਿਆ ਤਾਂ ਮੈਂ ਤਾਂ ਕਮਲੀ ਕੀਤੀ ਪਈ ਆ, ਜਾਏ ਜਾਏ ਖਾਣੇ ਨੇ, ਤੈਨੂੰ ਕੀ ਭੋਗਦੀ ਆ ਮੈਂ। ਅੱਛਾ ਫੇਰ ਕੀ ਕਹਿੰਦੇ ਸੰਤ, ਸੰਤਾਂ ਨੂੰ ਦੱਸ ਆਈਆਂ ਸਾਰੀ ਗੱਲ, ਕਹਿੰਦੇ ਚਰਨ ਦਾਸ ਨੂੰ ਮਿਲ, ਉਹਨੂੰ ਵੀ ਮਿਲੀ। ਉਹ ਕਹਿੰਦਾ ਆਪਣੇ ਕੱਲ ਨੂੰ ਆਥਣੇ ਆਈ ਤਵੇਤ ਦੇਣਗੇ। ਚੰਗਾ ਤੂੰ ਚੱਲ ਘਰੇ, ਮੈਂ ਕਰਦਾ ਗੱਲ ਚਰਨ ਦਾਸ ਨਾਲ। ਅਰਜਨ ਡੇਰੇ ਨੂੰ ਆ ਗਿਆ ਤੇ ਉਹ ਵੀ ਪਿੰਡ ਆ ਵੜੀ। ਬਾਬੇ ਉਹ ਗਿੰਦਰ ਦੀ ਬਹੂ ਆਈ ਸੀ ਤੁਹਾਡੇ ਕੋਲ, ਉਹਦਾ ਕਰੋ ਕਲਿਆਣ ਕੋਈ, ਉਹਨੇ ਤਾਂ ਕੰਜਰ ਦੇ ਪੁੱਤ ਨੇ ਸਾਹ ਲੈਣਾ ਵੀ ਦੁੱਬਰ ਕਰ ਰੱਖਿਆ ਵਿਚਾਰੀ ਦਾ। ਚਰਨ ਨੇ ਪਾਸੇ ਲਿਜਾ ਕੇ ਚਰਨ ਦਾਸ ਨੂੰ ਆਖਿਆ, ਲਾਜ ਹੋਜੂ ਭਤੀਜ, ਗੱਲ ਕਰ। ਕੀ ਗੱਲ ਕਰਨੀ ਹੈ ਬਾਬਾ ਜੀ, ਤੁਹਾਡੀ ਸੇਵਾ ਕਰ ਦਿੰਦੇ ਹਾਂ, ਤੂੰ ਸਿਆਣੀ ਹੈ ਅਰਜਨ ਨੇ ਰਮਜ ਜੀ ਮਾਰੀ। ਤੂੰ ਫਿਰ ਰਾਤ ਨੂੰ ਡੇਰੇ ਆ ਕੇ ਚਰਨ ਦਾਸ ਨੂੰ 100 ਰੁਪਏ ਦਾ ਇੱਕ ਨੋਟ ਫੜਾ ਗਿਆ। ਚਰਨ ਪਰਾਗ ਦਾਸ ਨੂੰ ਉਹ ਨਹੀਂ ਮਿਲਿਆ। ਚਰਨ ਦਾਸ ਨੂੰ ਹਰਨਾਮੀ ਨਾਲ ਅਰਜਨ ਦੇ ਸੰਬੰਧਾਂ ਦਾ ਪਹਿਲੇ ਹੀ ਪਤਾ ਸੀ। ਪਿੰਡ ਵਿੱਚ ਉੱਡਦੀ ਉੱਡਦੀ ਗੱਲ ਉਸਦੇ ਕੰਨ ਤੱਕ ਪਹੁੰਚ ਗਈ ਸੀ। ਲੋਕ ਮੂੰਹੋਂ ਮੂੰਹੀ ਗੱਲਾਂ ਕਰਦੇ ਸਨ। ਉਹ ਵੀ ਵੱਖਰੀ ਹੀ ਗੱਲ ਹੈ ਕਿ ਪਿੰਡ ਦਾ ਕੋਈ ਇੱਕ ਸਮੁੰਦਰ ਵਿੱਚ ਹੁੰਦਾ ਸੀ, ਦੂਜੇ ਪਾਸੇ ਆਥਣ ਦੇ ਡੇਰੇ ਆਏ ਸੀ, ਉਹ ਚਰਨ ਦਾਸ ਨੂੰ ਹੀ ਮਿਲੇ। ਚਰਨ ਦਾਸ ਨੇ 3 ਤਵੀਤ ਇੱਕ ਡੰਗ ਪੀਣ ਦੀ ਦਵਾਈ ਸੰਤਾਂ ਦੇ ਉਹਦੀ ਖਾਤਰ ਲੈ ਰੱਖੀ ਸੀ, ਪੌੜੀ ਵਿੱਚ ਬੰਨੀ ਹੋਈ ਰੱਖ ਵੀ ਸੀ। 1 ਤਵੀਤ ਰਾਤ ਦੀ ਰੋਟੀ ਤੋਂ ਬਾਅਦ ਤੌੜੀ ਦੇ ਦੁੱਧ ਵਿੱਚ ਘੋਲ ਕੇ ਪਿਲਾਉਣਾ ਸੀ, ਉਹਦਾ ਬਿਸਤਰਾ ਵਿਛਾਉਣ ਵੇਲੇ ਮੰਜੇ ਦੇ ਚਾਰੇ ਪਾਵਿਆਂ ਨੂੰ ਰਾਫ ਲਾ ਕੇ ਟਿਕਾ ਕਰਨਾ ਸੀ, 4th ਦਿਨ ਉਹ ਦੁੱਧ ਤਵੀਤ ਦੀ ਥਾਂ ਘੋਲ ਕੇ ਪਿਆਉਣੀ ਸੀ। ਇਹ ਦਵਾਈ ਵੀ ਇੱਕ ਪੁੜੀ ਬੰਨੀ ਸੀ, ਰਾਖ ਵਰਗੀ ਕੋਈ ਚਿੱਟੀ ਚਿੱਟੀ ਜਿਹੀ। ਚਰਨ ਦਾਸ ਨੇ ਹਰਨਾਮੀ ਨੂੰ ਸਮਝਾਇਆ ਕਿ ਗਿੰਦਰ ਨੂੰ ਕਿਸੇ ਗੱਲ ਦਾ ਪਤਾ ਨਾ ਲੱਗੇ, ਸਭ ਕੁਝ ਚੋਰੀ ਚੋਰੀ ਕਰਨਾ। ਜਦੋਂ ਉਹਨੇ ਰਾਤ ਨੂੰ ਰੋਟੀ ਤੋਂ ਬਾਅਦ ਪੀਂਦੇ ਸਨ, ਹਰਨਾਮੀ ਨੇ 2 ਬਟਨੀਆਂ ਵਿੱਚ ਦੁੱਧ ਵਿੱਚ ਪਾ ਲੈਂਦੀ ਤੇ ਰੋਟੀ ਖਾ ਕੇ ਗਿੰਦਰ ਨੂੰ ਮੰਜੇ ਉੱਤੇ ਲਿਟਿਆ ਪਿਆ ਹੁੰਦਾ ਤਾਂ ਮਹਿਸ ਦੀ ਖੁਰਲੀ ਵਿੱਚ ਹੱਥ ਮਾਰਨ ਜਾਂਦਾ ਤਾਂ ਉਹ ਚੁੱਪ ਕਰਕੇ ਉਹਦੀ ਬਾਟੀ ਵਿੱਚ ਤਵੀਤ ਘੋਲਦੀ ਤੇ ਕਾਗਜ਼ ਵਿੱਚ ਚੁੱਲ੍ਹੇ ਵਿੱਚ ਸੁੱਟ ਦਿੰਦੀ। ਆਪਣੀ ਬਾਟੀ ਦਾ ਦੁੱਧ ਰਵਾ ਸੱਟ ਪੀ ਲੈਂਦੀ, ਉਹਨੂੰ ਕਹਿੰਦੇ ਕਿ ਉਹ ਬਾਟੀ ਚੁੱਕ ਲਵੇ, ਨਹੀਂ ਤਾਂ ਦੁੱਧ ਠੰਡਾ ਹੋ ਜਾਵੇਗਾ ਤੇ ਪਾਣੀ ਬਣ ਜਾਵੇਗਾ। ਦਵਾਈ ਪਿਆਉਣ ਵਾਲੇ ਦਿਨ ਵੀ ਉਹਨੇ ਇਸ ਤਰ੍ਹਾਂ ਹੀ ਕੀਤਾ। ਮੰਜੇ ਉੱਤੇ ਗਿੰਦਰ ਬਿਸਤਰਾ ਵਿਛਾਉਂਦੀ ਤੇ ਪਤਾ ਨਹੀਂ ਕਿਹੜੇ ਵੇਲੇ ਰਾਖ ਦੇ ਟਿੱਕੇ ਮੰਜੇ ਦੇ 4 ਪਾਸਿਆਂ ਨੂੰ ਲਾ ਦਿੰਦੀ। ਪਹਿਲੇ ਤਵੀਤ ਨਾਲ ਗਿੰਦਰ ਦੂਜੇ ਦਿਨ ਬੋਲਿਆ ਨਹੀਂ ਤੇ ਫਿਰ 4th ਦਿਨ ਦਵਾਈ ਦੇਣ ਤੋਂ ਬਾਅਦ ਬਿਲਕੁਲ ਹੀ ਸੁਧਰ ਗਿਆ। ਚੁੱਪ ਚਾਪ ਕੰਮ ਕਰਦਾ ਫਿਰਦਾ ਰਹਿੰਦਾ, ਖੇ ਜਾਂਦਾ ਪਹਿਲਾਂ ਵਾਂਗ ਹੀ ਘਰ ਚ ਝੱਜੂ ਨਾ ਪਾਉਂਦਾ, ਰਾਤ ਨੂੰ ਮੰਜੇ ਤੋਂ ਉੱਠ ਕੇ ਵਿਹੜੇ ਵਿੱਚ ਫਿਰਦਾ ਵੀ ਨਾ।